सजन बिन रातां होइयां वड्डियां, सजन बिन रातां होइयां वड्डियां, रातां होइयां वड्डियां, रातां होइयां वड्डियां, सजन बिन रातां होइयां वड्डियां, सजन बिन रातां मैं उतरा कुछ सुन दिया वा कुछ एह जी अलोका जी चीज होंगी है ते मेरा मन हो भी कुछ एह जहा मैं भी सिरजा जी ते कई बार दिमाग च आपे ही बन जाता वा हूँ एक गीत मैं सुन दिया हाँ मैं गाना भी हाँ सुनदा बहुत आ ते मेरा मन होंगे कुछ एह जहा लिखा जाए पर कभी लिखा नहीं गया जेडे मतलब पंजाब के पुराने गीत है ना कुछ नहीं भी चंगे है वह भी सामभ के रखे आ पर कुछ खास बंदे जेडे बहुत ज्यादा कैस्ट ने जरा बाबा जमला आ गया कुलदीप मानक हो गया गुरदास मान साहब हो गए ते होर जेडे पुराने कुछ नैब कोटिया घम्यार ते त्रफजल टुंडा एह जे मेरे रखे आ ये सुनते ही रही है हरचरण गरेवाल दे भी कुछ गीत एहो जिहे नहीं सुन सकदे आपां तरन तारण तो काफ़ी दूर थोड़ा पिंड है इतने ना जो तरन तारण होने भूआ पिंड होके इधरली साइड में होने कहीं दिलों ख्वाहिश नहीं है कि बाकी कलाकार वागू मैं भी जाके चंडीगढ़ बैठा लोग जिदा बैठे अजक नहीं क्या है कई मित्र अपने कहते इतने आ पिंडों बहर निकल तो मैं उतर जाके भी वेख्या वा रह के देखा नहीं रह नहीं मैं इतने उतर एक अद्धे दिन कद दो दिन रहा हूँगा उतरा नहीं रहा पर मेरा जी नहीं लगा उ अजकल तो गीतकार आ गीतकार हो गया या फिर कोई होर इस जो जोबी म्यूजिक इंडस्ट्री के संगीतक इंडस्ट्री के जुड़िया ना उन्होंने तो अजकल खिच बड़ी है कि हाँ भी मैं भी गीत गाव मैं लोगों सामने आवं मैं वीडियो आवं तुहाडे दिल दे विच इदा क्यों नहीं गा नहीं चलो जे किसी का कुछ चंगा कोई गुणी आ जितो कोई वाकई पूरा वा है गाउन च तो गाना चाहिए वा आलम यारा चल चलिए हुण हीर नू चाक बथेरे नी केड़ा मूं दसा कर जाके नी भाबियां ने हाल पुछना मैनू दस जानी पागी सानू गुरादा कविता का तो चलो डूंगी तो डूंगी जिनी मर्जी लिख दी है पर इस वेले जिहड़ी कोई गीतकारी चलन डई है गाणियां विच उहदा सिखर सरताज आ गीतकारा का एक कहना बहुत आ कि जो अभी उन्होंने कोई पुछ लें ना कि हाँ यार तुसी बड़े चकमें गाने लै लें बंदूकों वाले कह दिए कुड़ियों वाले कह दें गाने दर बड़े लिखते हैं गाने उन्हों का एक सुभाविक जहा जवाब हों कि लोग जोड़े आ जोड़े स्रोते साढ़े योजे गीत सुनते लिखते हैं तो इस बारे की कहना ये ना मैं अगे भी एक बार कहा कि ये लोगों ला ही योजे संगीत दिता वा साढ़े दल के चाह से चरण लखारी मिलना लोगों बहुत लोग मेरे वर्ग हो जो तुम मिलना आते हैं तुम्हें की लगता कि चरण लखारी के कि चीज़ है जी कि लोगों को खिंच दी अपने तक दरवेश जो दरवेश है ना कमरे लोग इनू वेखण आते हैं तो ये एक मैं भी बैठा ना मेरे ते भी नज़र पै जाती है तो फिर ज़्यादा चरण गीत सुन का शौक है गीत लिखण का शौक है या फिर किताबा पढ़ने का शौक है ये ना उन्ना बराबर ते ही है हाँ पढ़न का भी शौक है सुन सुन तो सारा लिया हूँ पढ़न का ही है रह गया तो पढ़न भी पंजाबी मेरे हिसाब से जेड़ियाँ मेरे दायरे दियाँ मेरी सोच मुताबक
पढ़ लिया किताबा ते हुण कोई नहीं मैनू मिलन दे। बिरखा बूटिया चो ठंडी वाह चले आ जा खेडिए वे दरिया वाले बिरखा बूटिया चो ठंडी वाह चले आ जा खेडिए वे दरिया वाले ओ जदों खुश होवा मैं हदों वध चन्ना तेरी पत्तना ते तोवा पग चन्ना मेरी जिंदगी नू इको लब चन्ना लगी ने बजावे हो जे हद चन्ना। जो कर दिन सपोर्ट का पूरी की थी कि जो पता लगा कि मैं हुण मैं गीतकारी दे विच पै गया आ तां नहीं चलो कर दियां दी ये जिहड़ा सवाल है ना सपोर्ट दा मां प्यो नू मां प्यो दी हमेशा ही सपोर्ट हुंदी आ ते कोई मैं कितें गाउणा ते हैगा नहीं वी घर दे कहणगे वी चल तेनू अं कर कत्र के पैसे ला दें तो तू कैश्ट करा ला जी वो सपोर्ट तो इस तरह की होंगी तो उस तरह सदा माँ प्यो की हर गलों सपोर्ट ही होंगी है जी। वो चुप क्यों छापरिया वर्गी कुड़ी बलौरी लड़िया वर्गी चुप क्यों छापरिया वर्गी कुड़ी बलौरी लड़िया वर्गी। रेडियो साढ़े वाल साढ़े वाल टीवी वेख रहे सारे स्रोतियां नूं मेरे वालों यानी कि सुखराज गाखल दे वालों प्यार भरी सत श्री अकाल। अज साडी टीम पहुंची है जी निक्का भुच्चर दे विच। निक्का भुच्चर दे विच पहुंचण दा साडा कारण आ एक इहो जिहा गीतकार दे नाल तुहाडी गलबात करवाउणी, इहो जिहा लिखारी दे नाल तुहाडी गलबात करवाउणी जिहड़ी कि साल 2008 तों शुरुआत कीती आ। साल 2020 आ गया ते हाले तक भी सारिआं दे फेवरेट जिहड़े बणे होए ने। किसी भी कस्बे दी पंजाब दी गल कर लईए, बाहरले मुल्कां दे किसी कस्बे दी गल कर लईए, हर एक नूं इस लिखारी दा नाम जिहड़ा आ हूबहू याद आ, इहदे गीत जिहड़े आ याद आ। ਗੱਲਬਾਤ ਕਰਾਂਗੇ ਜੀ ਅੱਜ ਆਪਾਂ ਚਰਨ ਲਿਖਾਰੀ ਹੋਣਾ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ? ਬਸ ਬਹੁਤ ਵਧੀਆ। ਬੜੇ ਦਿਨਾਂ ਤੋਂ ਸਾਡੀ ਜਿਹੜੀ ਖੁਆਇਸ਼ ਸੀਗੀ ਤੁਹਾਨੂੰ ਮਿਲਣ ਦੀ ਅੱਜ ਪੂਰੀ ਹੋ ਗਈ ਆ। ਤਰਨ ਤਰਨ ਤੋਂ ਕਾਫੀ ਦੂਰ ਤੁਹਾਡਾ ਪਿੰਡ ਆ ਇੱਥੇ, ਹੈ ਨਾ? ਜਦੋਂ ਤਰਨ ਤਰਨ ਤੋਂ ਆਉਂਦੇ ਹਾਂ ਆਪਾਂ ਭੂਆ ਪਿੰਡ ਹੋ ਕੇ ਇੱਧਰਲੀ ਸਾਈਡ ਨੂੰ ਆਉਂਦੇ ਹਾਂ, ਕਦੇ ਦਿਲੋਂ ਖੁਆਇਸ਼ ਨਹੀਂ ਹੈ ਕਿ ਬਾਕੀ ਕਲਾਕਾਰਾਂ ਵਾਂਗੂ ਮੈਂ ਵੀ ਜਾ ਕੇ ਚੰਡੀਗੜ੍ਹ ਬੈਠਾ ਲੋਕਾਂ ਜਿੱਦਾਂ ਬੈਠੇ ਅੱਜ ਕੱਲ੍ਹ? ਇਹ ਨਾ मैं ज़्यादातर चंडीगढ़ च वेख्या भी सीसी आने स्टूडियो आ ते लोकां कंप्यूटर रखे आ ते उत्थे कोई वाजा नहीं, कोई सजिंदा नहीं, किसी नूं कोई म्यूजिक दी समझ नहीं ते बस इतना ही एक दफ्तरी आ, होर कुछ नहीं आ। पर वो लोग तो कहते हैं कि साढ़े जोड़े लैपटॉप आ जे जे कंप्यूटर है इन्होंने साढ़े सारा कुछ फिट आ, बाजे बुजे इन्होंने फिट अं इतों बजा दें। ये ना मेरा मित्र आ रागी सिंह, उन्हें अपने बेटे लिए गीत बनाया तो चंडीगढ़ों बनाने लिए कहा उन्हें। मैनू कहता भी मैनू बड़ा चंडीगढ़ का चा ही ते मैं 30,000 पेमेंट देती उन्हें ते उन्हें कहा भी अं लाइव पावे वह पावे ते जो मैं गाना सुनिया ते मैनू चंगा ना लगा ते फिर कहिंदे भी अं लाइव करते हैं तो 25,000 होर पाओ। अच्छा जी। ते आंदा फिर मैं आखता चल खेड़ा छड परां पैसा दा ते फिर उन्हें होर किसी नूं कहा कोई तो जान पछाण वाला जी ते फिर उन्हें गीत किसी होर तो बनवाया ते चंडीगढ़ तो एडा कुछ नहीं है क्योंकि संगीत तो यह बहुत दूर आ ये चीज़ा। किसी ने उदा तुम चरण कहा कि चंडीगढ़ आ जा साढ़े को इतने बैठ साढ़े को गाने लिख बैठ के किसी कंपनी ने इदा कहा किसी गायक ने इदा कहा हो? नहीं कहा है, कई मित्र अपने कहते इतने आ पिंडों बाहर निकल तो मैं उत्तर जाके भी वेख्या वा रह के देखा नहीं रह नहीं मैं इतने उतरा एक अद्धे दिन कद दो दिन रहा हूँ उतरा नहीं रहा पर मेरा जी नहीं लगा उत्थे। हाँ जी हाँ जी कमरे दे विच जिहड़ा आ इत्थे जी लगदा तुहाडा? हाँ जी हाँ जी कई इत्थे आउंदे उह कहिंदे साडा इत्थों जान जी नहीं करता। बड़ा खूबसूरत तुसीं इह चीज़ जिहड़ी बनाई है मैं देख रहा तस्वीरां जिहड़ियां मगर साडे दर्शक भी जरूर देख रहे होणगे तस्वीरां बड़ियां खूबसूरत तस्वीरां आ पसंदीदा कलाकारां दीआं तस्वीरां खास तौर ते बणवाईआं इह तुसीं? हाँ जी हाँ जी ये ना मेरे मित्र आ सरवण सिंह उन्हें बनाइया बाद में जिमें जिमें उन्होंने दसिया तिवें तिवें बनाई गए तो हाले भी तुम दस रहे थे कि कई तस्वीर हाले रहिंदियां। हाँ जी हाँ जी बहुत रहिंदियां जी उन्होंने तो भी समा घट हुंदा ना नौकरी करते जी
ਤੇ ਤਾਂ ਕਰਕੇ ਹੋਰ ਬਣਾਉਣਗੇ ਅਜੇ ਤੇ ਫਿਰ ਤਸਵੀਰਾਂ ਦੇਖ ਕੇ ਕੁਛ ਇਹਦਾ ਪ੍ਰੇਰਿਤ ਹੁੰਦੇ ਆ ਕੁਛ ਜਦੋਂ ਤੁਹਾਨੂੰ ਮੋਟੀਵੇਸ਼ਨ ਮਿਲਦੀ ਹੈ ਦੇਖ ਕੇ ਜਾ ਕੇ ਹਾਂਜੀ ਬਿਲਕੁਲ ਬੰਦਾ ਮਤਲਬ ਜੇ ਆਸੇ ਪਾਸੇ ਉਹਦੀ ਜਿਹੋ ਜਿਹੀ ਸਿਰਜਣਾ ਹੋਊਗੀ ਨਾ ਉਹੋ ਜਿਹਾ ਉਹਦਾ ਦਿਮਾਗ ਹੋ ਜਾਂਦਾ ਵਾ ਅੱਛਾ ਜੀ ਤੇ ਬੰਦਾ ਇਹ ਬਸ ਉਹੋ ਹੀ ਗੱਲਾਂ ਸੋਚਦਾ ਉਹੋ ਹੀ ਕਰਦਾ ਇਹ ਚੀਜ਼ਾਂ ਬੜੀਆਂ ਜ਼ਰੂਰੀ ਹੁੰਦੀਆਂ ਕੈਸਟਾਂ ਵੀ ਕਾਫੀ ਰੱਖੀਆਂ ਤੁਸੀਂ ਇੱਥੇ ਨਾ ਹਾਂਜੀ ਹਾਂਜੀ ਤੇ ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਦੱਸ ਰਹੇ ਕਿ ਸਾਰੀਆਂ ਹਾਲੇ ਤੱਕ ਸੁਣਨ ਦਾ ਕਈ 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 ਵਿੱਚੋਂ ਕੈਸਟਾਂ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਤੁਸੀਂ ਨਹੀਂ ਸੁਣੀਆਂ ਹਾਂਜੀ ਹਾਂਜੀ ਤੇ ਫਿਰ ਇੱਦਾਂ ਖਾਨਾ ਇੱਕ ਵੱਖਰਾ ਰੱਖਿਆ ਹੋਇਆ ਕਿ ਹਾਂ ਵੀ ਆਹ ਮੇਰੇ ਪਸੰਦੀਦਾ ਕਲਾਕਾਰਾਂ ਦੀਆਂ ਕੈਸਟਾਂ ਇਹ ਗੀਤ ਮੈਂ ਵਾਰ ਵਾਰ ਸੁਣਨੇ ਨੇ ਨਹੀਂ ਚਲੋ ਇਸ ਤਰ੍ਹਾਂ ਤਾਂ ਨਹੀਂ ਆ ਬਸ ਜਿਹੜੇ ਮਤਲਬ ਪੰਜਾਬ ਦੇ ਪੁਰਾਣੇ ਗੀਤ ਹੈ ਨਾ ਕੁਛ ਨਹੀਂ ਵੀ ਚੰਗੇ ਹੈਗੇ ਉਹ ਵੀ ਸਾਂਭ ਕੇ ਰੱਖੇ ਆ ਪਰ ਕੁਝ ਖਾਸ ਬੰਦੇ ਜਿਹੜੇ ਉਹ ਬਹੁਤ ਜ਼ਿਆਦਾ ਕੈਸਟ ਹੁੰਦੇ ਜਿਹੜਾ ਜਾਂ ਬਾਬਾ ਜੰਮਲਾ ਆ ਗਿਆ ਕੁਲਦੀਪ ਮਾਣਕ ਹੋ ਗਿਆ ਗੁਰਦਾਸ ਮਾਨ ਸਾਹਿਬ ਹੋ ਗਏ ਤੇ ਹੋਰ ਜਿਹੜੇ ਪੁਰਾਣੇ ਕੁਝ ਨੈਬ ਕੋਟੀਆ ਘੁਮਿਆਰ ਤੇ ਤ੍ਰਿਫਜਲ ਟੁੰਡਾ ਇਹੋ ਜਿਹੇ ਮੈਂ ਰੱਖੇ ਆ ਇਹ ਸੁਣਦੇ ਰਹੀਦਾ ਜਿਹੜੇ ਹੋਰ ਕ੍ਰਿਸ਼ਰੀ ਵੀ ਜਿਹੜੇ ਜਿਹੜੇ ਪਸੰਦ ਹੀ ਨਹੀਂ ਗੀਤ ਤੇ ਫਿਰ ਉਹ ਸਾਂਭੇ ਕਿਉਂ ਨਹੀਂ ਆਹ ਹੁਣ ਨਹੀਂ ਪਸੰਦ ਮੇਰੇ ਮੈਂ ਨਾਂ ਲੈਣ ਲੱਗਿਆ ਕਿਸੇ ਕਿਸੇ ਗੀਤਾਂ ਦਾ ਹੁਣ ਕਰਤਾਰ ਅੰਬਲੇ ਦੇ ਵੀ ਕੁਛ ਗੀਤ ਆ ਜਿਹੜੇ ਏਡੇ ਨਹੀਂ ਚੰਗੇ ਲੱਗਦੇ ਕੁਛ ਬੜੇ ਵਧੀਆ ਗੀਤ ਉਹਦੇ ਤੇ ਹਰਚਰਨ ਗਰੇਵਾਲ ਦੇ ਵੀ ਕੁਛ ਗੀਤ ਇਹੋ ਜਿਹੇ ਨਹੀਂ ਸੁਣ ਸਕਦੇ ਆਪਾਂ ਤੇ ਪਰ ਊਂ ਪੁਰਾਣੇ ਕਰਕੇ ਸਾਂਭੇ ਇਹਨਾਂ ਨੂੰ ਕੁਛ ਹੋਰ ਵੀ ਉਸ ਦੌਰ ਦੇ ਕਲਾਕਾਰ ਆ ਤੇ ਜਿਨ੍ਹਾਂ ਦੇ ਆਮ ਲੋਕਾਂ ਨੇ ਨਾਂ ਹੀ ਨਹੀਂ ਸੁਣੇ ਉਹ ਵੀ ਗੀਤ ਸਿਰਫ ਰਿਕਾਰਡ ਜਿਹਾ ਕਰਕੇ ਸਾਂਭ ਕੇ ਰੱਖਿਆ ਮਤਲਬ ਗੀਤ ਪੁਰਾਣੇ ਦੌਰ ਨੂੰ ਸਾਂਭਣ ਦਾ ਜਿਹੜਾ ਸ਼ੌਂਕ ਹੈਗਾ ਬਸ ਉਹੀ ਹੈ ਹਾਂਜੀ ਹਾਂਜੀ ਤੇ ਕਈ ਵਾਰੀ ਚੰਨ ਇੱਦਾਂ ਵੀ ਹੁੰਦਾ ਕਿ ਤੁਸੀਂ ਕੋਈ ਗੀਤ ਲਿਖਦੇ ਹੋ ਮਤਲਬ ਕੋਈ ਗੀਤ ਸੁਣਦੇ ਹੋ ਤਾਂ ਸੁਣਦੇ ਸੁਣਦੇ ਤੁਸੀਂ ਕੋਈ ਕੋਈ ਲਾਈਨ ਦਿਮਾਗ ਦੇ ਵਿੱਚ ਆ ਜਾਵੇ ਜਾਂ ਕੋਈ ਸ਼ਬਦ ਇਹੋ ਜਿਹਾ ਦਿਮਾਗ ਦੇ ਵਿੱਚ ਆ ਜਾਵੇ ਕਿ ਯਾਰ ਆਹ ਵਧੀਆ ਚੀਜ਼ ਆ ਇਹ ਲਾਈਨ ਵਧੀਆ ਆ ਅਤੇ ਇਹਨੂੰ ਮੈਂ ਲੈ ਕੇ ਇੱਕ ਗੀਤ ਲਿਖ ਸਕਦਾ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਮੈਂ ਕਦੀ ਕੀਤਾ ਮੈਂ ਉਸ ਤਰ੍ਹਾਂ ਕੁਛ ਸੁਣ ਡਿਆ ਵਾਂ ਕੁਛ ਇਹੋ ਜਿਹੀ ਅਲੋਕਾਤ ਦੀ ਚੀਜ਼ ਹੁੰਦੀ ਆ ਅਤੇ ਮੇਰਾ ਮਨ ਹੋ ਵੀ ਕੁਛ ਇਹੋ ਜਿਹਾ ਮੈਂ ਵੀ ਸਿਰਜਾਂ ਜੀ ਅਤੇ ਕਈ ਵਾਰ ਦਿਮਾਗ 'ਚ ਆਪੇ ਹੀ ਬਣ ਜਾਂਦਾ ਵਾ ਅਤੇ ਪਰ ਉਹਦੇ ਉਹ ਤੱਕ ਕੀ ਉਹਨੂੰ ਕਹਿੰਦੇ ਪ੍ਰਭਾਵ ਜਿਹਾ ਹੋ ਜਾਂਦਾ ਵਾ ਪਰ ਉਹਦੀ ਕੋਈ ਕਾਪੀ ਕੁਛ ਇਹੋ ਜਿਹਾ ਕੁਛ ਨਹੀਂ ਹੁੰਦਾ ਹੁਣ ਇੱਕ ਗੀਤ ਮੈਂ ਸੁਣ ਡਿਆ ਹਾਂ ਮੈਂ ਗਾਉਣਾ ਵੀ ਹਾਂ ਸੁਣਦਾ ਬਹੁਤ ਆ ਅਤੇ ਮੇਰਾ ਮਨ ਹੁੰਦਾ ਕੁਛ ਇਹੋ ਜਿਹਾ ਲਿਖਿਆ ਜਾਵੇ ਪਰ ਕਦੀ ਲਿਖਿਆ ਹੀ ਨਹੀਂ ਗਿਆ ਕਿਹੜਾ ਕਿਹੜਾ ਗੀਤ ਉਹ ਗੀਤ ਹੈਗਾ ਸੀ ਇਹ ਉਹ ਮੱਝੀਆਂ ਤੇਰੀਆਂ ਮੈਥੋਂ ਚਰਦੀਆਂ ਨਾਹੀਂ ਉਹ ਆਪੇ ਸਭ ਡੇਰੇ ਇਹ ਨੀ ਝੁੱਗਾ ਵਸਣਾ ਹੀਰੇ ਨੀ ਵਸ ਨਹੀਂ ਕੁਝ ਮੇਰੇ ਭਾਈਆਂ ਦੇ ਮੈਂ ਮੱਥੇ ਨੀ ਲੱਗਣਾ ਤੇ ਨਹੀਂ ਵੜਨਾ ਘਰ ਤੇਰੇ ਆਲਮ ਯਾਰਾ ਚੱਲ ਚੱਲੀਏ ਹੁਣ ਹੀਰ ਨੂੰ ਚਾਕ ਬਥੇਰੇ ਨੀ ਕਿਹੜਾ ਮੂੰਹ ਦੱਸਾਂ ਘਰ ਜਾ ਕੇ ਨੀ ਭਾਬੀਆਂ ਨੇ ਹਾਲ ਪੁੱਛਣਾ ਮੈਨੂੰ ਦੱਸ ਜਾ ਨੀ ਪਾ ਗਈ ਸਾਨੂੰ ਬੁਰਾਂ ਦਾ ਹੋਇਆ ਪਿਆ ਤੇਰਾ ਪੂਰਾ ਕੁੰਡਾ ਦਿੱਤੇ ਕਿਲੀਏ ਟੰਗ ਤਿਲਿਆਰੇ ਹੱਸ ਕੇ ਵਿਦਿਆ ਦੇ ਸਾਨੂੰ ਹੋ ਮੁੜ ਜਾਈਏ ਤਖਤ ਹਜ਼ਾਰੇ ਨੀ ਕਿਹੜਾ ਮੂੰਹ ਦੱਸਾਂ ਘਰ ਜਾ ਕੇ ਨੀ ਭਾਬੀਆਂ ਨੇ ਹਾਲ ਪੁੱਛਣਾ ਵਾਹ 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 ਬੜਾ ਖੂਬਸੂਰਤ ਗੀਤ ਆ ਹਾਂਜੀ ਬੜਾ ਖੂਬੀ ਦੇ ਨਾਲ ਇਹਨੂੰ ਤੁਸੀਂ ਨਿਭਾਇਆ ਵੀ ਆ ਇੰਨੀ ਸੋਹਣੀ ਆਵਾਜ਼ ਆ ਕਦੀ ਆਪ ਦਿਲ ਨਹੀਂ ਕੀਤਾ ਕਿ ਮੈਂ ਰਿਕਾਰਡ ਕਰਾਵਾਂ ਗੀਤ ਕੋਈ ਰਿਕਾਰਡ ਕਰਾਵਾਂ ਲੋਕਾਂ ਤੱਕ ਇਹੋ ਜਿਹੇ ਗੀਤ ਲੈ ਕੇ ਆਵਾਂ ਨਹੀਂ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਰੋਤੇ ਆ ਜੇਕਰ ਉਹ ਡਿਮਾਂਡ ਕਰਦੇ ਕਿ ਅਸੀਂ ਚਰਨ ਨੂੰ ਗਾਉਂਦੇ ਵੀ ਦੇਖਣਾ ਚਾਹੁੰਦੇ ਹਾਂ ਫਿਰ ਨਹੀਂ ਕਈ ਆਉਂਦੇ ਆ ਪਰ ਮੈਂ ਨਾ ਵੀ ਮੈਂ ਮੇਲੇ 'ਤੇ ਹੀ ਸਾਰਾ ਧਿਆਨ ਦੇਵਾਂ ਮੇਰਾ ਭਤੀਜਾ ਵਾ ਵੀ ਮੈਂ ਇਹ ਇਹਨੂੰ ਆਖਾਂ ਵੀ ਕੋਈ ਚਲੋ ਇਹ ਕੁਛ ਕਰੇ ਅਤੇ ਮੈਂ ਨਾ ਹੁਣ ਇਹ ਚੱਕਰ 'ਚ ਪਾਵਾਂ ਕਿਉਂ ਅੱਜ ਕੱਲ੍ਹ ਦੇ ਤਾਂ ਗੀਤਕਾਰ ਆ ਗੀਤਕਾਰ ਹੋ ਗਿਆ ਜਾਂ ਫਿਰ ਕੋਈ ਹੋਰ ਇਸ ਜਿਹੜਾ ਜਿਹੜਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਸੰਗੀਤਕ ਇੰਡਸਟਰੀ ਦੇ ਨਾਲ ਜੁੜਿਆ ਨਾ ਉਹਨੂੰ ਤਾਂ ਅੱਜ ਕੱਲ੍ਹ ਖਿੱਚ ਬੜੀ ਆ ਕਿ ਹਾਂ ਵੀ ਮੈਂ ਵੀ ਗੀਤ ਗਾਵਾਂ ਮੈਂ ਲੋਕਾਂ ਸਾਹਮਣੇ ਆਵਾਂ ਮੈਂ ਵੀਡੀਓ ਦੇ ਵਿੱਚ ਆਵਾਂ ਤੁਹਾਡੇ ਦਿਲ ਦੇ ਵਿੱਚ ਇੱਦਾਂ ਕਿਉਂ ਨਹੀਂ ਗਾ ਨਹੀਂ ਨਹੀਂ ਚਲੋ ਜੇ ਕਿਸੇ ਦਾ ਕੁਛ ਚੰਗਾ ਕੋਈ ਗੁਣੀ ਆ ਜਿੱਥੋਂ ਕੋਈ ਵਾਕਈ ਪੂਰਾ ਵਾ ਗਾਉਣ 'ਚ ਅਤੇ ਉਹਨੂੰ ਗਾਉਣਾ ਚਾਹੀਦਾ ਵਾ ਅਤੇ ਤੁਸੀਂ ਆਪਣੇ ਆਪ ਨੂੰ ਸਮਝਦੇ ਨਹੀਂ ਕਿ ਹਾਲੇ ਮੈਂ ਨਹੀਂ ਨਹੀਂ ਮੈਂ ਇਹ ਨਹੀਂ ਕਹਿ ਸਕਦਾ ਪਰ ਮੇਰਾ ਮਨ ਹੀ ਨਹੀਂ ਇਹ ਬੰਨੇ ਆਉਂਦਾ
कभी कभी चंडीगढ़ गए हो म्यूजिक स्टूडियो के गए हो तो कभी दिल किया नहीं कि हाँ यार मैं भी इस माइक के खड़ के गावा है ना। उत्थे मैं ही रिकॉर्ड की थी। हाँ मेरे मित्र ही तो भाई ना मैं कन्ना नू ना लावा वो तो बड़ी मुश्किल नाल हीर दे बैंत रिकॉर्ड किए तो बाद विच मैं जाके कभी पूछा ही नहीं भी गां की होया की नहीं सगो उन्होंने तैयार तूर कर दिते तो मैं कभी गल ही नहीं की थी क्योंकि मेरा सुभा ही नहीं बनता बने गाने वाले पास। हाँ जी हाँ जी। तो जो फिर तुम अपने गीत दिने कलाकारा दिने फिर उन्होंने गा के भी सुना कि ये गीत एवं नवाना है। हाँ जी हाँ जी। कंपोजिशन जो खुद तुम तैयार कर। हाँ जी नहीं मैं कह नहीं कहता मेरिया तर्जा है कुछ तर्जा जरूर मैं अपन नवेकलियाँ बनाइया जी किसी ना नहीं रलदी पर आम जड़िया तर्जा ज्यादा होंगे वो रवायती है जी पर बनाई वो बस उस वक्त सिरजिया गाने च मैं होंगे वा जी। आज जिवें आ सुचा सुरमा रिकॉर्ड होया ये बापू जोगी की तर्जी उन्हें चोग छंद कहिंदे आ उन्हें रोहतक की जेल च कहिंदे सी चोग छंद लिखिया ते मेरी माता गाउंदी हुंदी सी दाता मैं कलमे उठा ली तेरे सहारे ते आज जहां मेहर कर दे करमां दे मारे ते जोगी नमाणा ढह गया तेरे द्वारे ते हिंदियां दा बेड़ा बन्ने लाया तू तार के देश की राखी की पुत्रां नूं वार के इहो तर्ज सुचा लिखिया ते हुण मैं इहो तर्ज च एक नवीं चीज़ लिखी आ मतलब थोड़ी जी लयकारी ओहो जी आ मैं तुहानूं सुनाउणा वा जी जरूर। चेता भुल गया वा कोई गल नहीं। ओ मावां दे नैण खलोगे कपड़े नाल ढक दियो चिट्टा जिहा सूट पवा के लकड़ां ते रख दियो खड़ जो अजे सेक ना लायो तियां नूं दस दियो मापे ना मंडियों मिलने खर्च कई लख दियो बाल दरबारां उत्ते घिओ दे भावें टीन दियो पुत्तां दे पाटे बोझे मावां नूं सीण दियो पुत्तां दे पाटे बोझे। वाह जी वाह बहुत खूब बहुत खूब। अजकल दे गीतकारां दे विचों कोई गीतकार पसंद है? हाँ जी हाँ जी बड़े वधिया मुंडे आ जिवें कि कोई नाम लेना चाहो कि किहड़े गीतकार तुहानूं पता? एक आ मुंडा है ही उहने गीत लिखिया ही उहदियां मैनूं पहलियां दो लाइनां बड़ियां वधिया लगदियां सी ਇਹ ਦਾਜ ਵਿੱਚ ਊਠ ਦੇਣੇ ਕਿੱਥੋਂ ਦਾ ਰਿਵਾਜ ਇਸ ਤਰ੍ਹਾਂ ਕਰਕੇ ਵਾਰੇ ਸ਼ਾਇਦ ਹੀਰ 'ਚ ਵੀ ਲਿਖਿਆ ਜਦੋਂ ਹੀਰ ਦਾ ਵਿਆਹ ਵਾ ਰਾਂਝਾ ਉਹ ਨਹੀਂ ਸੱਚ ਇਹ ਹੀਰ ਦਾ ਪਿਓ ਉਹਨੂੰ ਮੱਝਾਂ ਦਿੰਦਾ ਵਾ ਲਵਲੀ ਨੂਰ ਦੀ ਗੱਲ ਕਰ ਰਹੇ ਤੁਸੀਂ? ਹਾਂਜੀ ਹਾਂਜੀ ਉਹਨੂੰ ਮੱਝਾਂ ਦਿੰਦਾ ਵਾ ਊਠ ਘੋੜੇ ਦਾਜ 'ਚ ਦਿੰਦਾ ਵਾ ਅਤੇ ਮੈਨੂੰ ਉਹਦੀਆਂ ਲਾਈਨਾਂ ਬੜੀਆਂ ਵਧੀਆ ਲੱਗੀਆਂ। ਇੱਕ ਮੁੰਡਾ ਵਾ ਬਰਾੜ ਜਿਹੜਾ ਕਵਿਤਾਂ ਲਿਖਦਾ ਵਾ ਕਵਿਤ ਛੰਦ ਉਹਦੇ ਬੜੇ ਮਸ਼ਹੂਰ ਆ ਅਤੇ ਇੱਕ ਕਰਮ ਪਵਾਰ ਮੁੰਡਾ ਬੜਾ ਵਧੀਆ ਲਿਖਦਾ ਵਾ ਹੋਰ ਵੀ ਬੜੇ ਵਧੀਆ ਨਵੇਂ ਨਵੇਂ ਮੁੰਡੇ ਲਿਖਦੇ। ਛੰਦ ਦੀ ਗੱਲਬਾਤ ਤੁਸੀਂ ਦੋ ਤਿੰਨ ਵਾਰੀ ਕਰ ਚੁੱਕੇ ਆ ਅਤੇ ਅੱਜ ਕੱਲ੍ਹ ਦੇ ਗੀਤਕਾਰਾਂ ਨੂੰ ਮੈਨੂੰ ਲੱਗਦਾ ਨਹੀਂ ਕਿਸੇ ਨੂੰ ਛੰਦਾਂ ਬਾਰੇ ਪਤਾ ਹੋਊਗਾ ਕਿ ਕਿਹੜੇ ਛੰਦ ਕਿਵੇਂ ਹੁੰਦੇ ਆ ਕਿਹੜੇ ਕਿਹੜਾ ਛੰਦਾਂ ਵਿੱਚ ਗੀਤ ਜਿਹੜੇ ਅਸਰਜੇ ਜਾਂਦੇ ਆ। ਹਾਂਜੀ ਹਾਂਜੀ ਇਹਨਾਂ ਦੀ ਜਾਣਕਾਰੀ ਅੱਜ ਦੇ ਗੀਤਕਾਰਾਂ ਨੂੰ ਕਿਉਂ ਨਹੀਂ ਗੀ? ਨਹੀਂ ਹੈਗੀ ਕਈਆਂ ਨੂੰ ਕਈ ਮੁੰਡੇ ਮੈਂ ਹਿਸਾਬ ਲਾਉਣਾ ਵੀ ਹੈਗੀ ਆ ਅਤੇ ਪਰ ਜਿਹੜੇ ਮਤਲਬ ਸਟਾਰ ਗੀਤਕਾਰ ਨੇ ਉਹਨਾਂ ਨੂੰ ਨਹੀਂ ਹੈਗੀ। ਕਈ ਨਵੇਂ ਨਵੇਂ ਮੁੰਡੇ ਮੈਂ ਫੇਸਬੁੱਕ 'ਤੇ ਪੜ੍ਹਦਾ ਨਾ ਨਾਲ ਛੰਦ ਦਾ ਨਾਂ ਵੀ ਲਿਖਦੇ ਆ ਜੀ ਅਤੇ ਉਹਨਾਂ ਦੇ ਗੀਤ ਰਿਕਾਰਡ ਨਹੀਂ ਹੋਏ ਪਰ ਉਹਨਾਂ ਨੂੰ ਜਾਣਕਾਰੀ ਬਹੁਤ ਹੁੰਦੀ ਆ ਜੀ ਅਤੇ ਜਿਹੜੇ ਸਟਾਰ ਗੀਤਕਾਰ ਹੈ ਨਾ ਉਹਨਾਂ ਨੂੰ ਛੰਦਾਂ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਫਿਰ ਸਟਾਰ ਕਿਵੇਂ ਬਣ ਗਏ? ਇਹ ਤਾਂ ਹੁਣ ਸਮਾਜ ਜਿਸ ਤਰ੍ਹਾਂ ਦਾ ਚੱਲਣ ਡਿਆ ਵਾ। ਅੱਛਾ ਗੀਤਕਾਰਾਂ ਦਾ ਇੱਕ ਗੱਲ ਕਹਿਣਾ ਬਹੁਤ ਆ ਕਿ ਜਦੋਂ ਅਸੀਂ ਉਹਨਾਂ ਨੂੰ ਕੋਈ ਪੁੱਛ ਲੈਂਦੇ ਨਾ ਕਿ ਹਾਂ ਯਾਰ ਤੁਸੀਂ ਬੜੇ ਚੱਕਵੇਂ ਗਾਣੇ ਲੈ ਲੈਂਦੇ ਆ ਬੰਦੂਕਾਂ ਵਾਲੇ ਕਹਿ ਦਈਏ ਜਾਂ ਫਿਰ ਕੁੜੀਆਂ ਵਾਲੇ ਕਹਿ ਦਿੰਦੇ ਗਾਣੇ ਤੁਸੀਂ ਦਰੇ ਬੜੇ ਲਿਖਦੇ ਆ ਗਾਣੇ ਉਹਨਾਂ ਦਾ ਇੱਕ ਸੁਭਾਵਿਕ ਜਿਹਾ ਜਵਾਬ ਹੁੰਦਾ ਕਿ ਲੋਕ ਜਿਹੜੇ ਆ ਜਿਹੜੇ ਸਰੋਤੇ ਆ ਸਾਡੇ ਇਹੋ ਜਿਹੇ ਗੀਤ ਸੁਣਦੇ ਆ ਅਸੀਂ ਤਾਂ ਲਿਖਦੇ ਆ ਤੁਹਾਡਾ ਇਸ ਬਾਰੇ ਕੀ ਕਹਿਣਾ? ਇਹ ਨਾ ਮੈਂ ਅੱਗੇ ਵੀ ਇੱਕ ਵਾਰੀ ਕਿਹਾ ਵੀ ਇਹ ਲੋਕਾਂ ਨੂੰ ਲਾਹ ਹੀ ਇਹੋ ਜਿਹੇ ਸੰਗੀਤ 'ਤੇ ਦਿੱਤਾ ਵਾ ਹੁਣ ਇੱਕ ਦੀ ਲੋੜ ਮੁਤਾਬਕ ਹੁਣ ਸੁੱਚੇ ਸੂਰਮੇ 'ਚ ਇੱਕ ਥਾਂ ਹਥਿਆਰਾਂ ਦਾ ਜ਼ਿਕਰ ਕੀਤਾ ਉਹਦੇ 'ਚ ਇਹ ਚੰਤਰਾ ਆਉਂਦਾ ਸੀ ਵੇਖ ਕੇ ਮਸਤ ਸ਼ਰੀਕਾ ਹੋਇਆ ਜੱਟ ਲੋਹੇ ਲਾਖਾ ਭਾਗ ਦੀ ਸੰਘੀ ਉੱਤੇ ਦਿੱਤਾ ਉਹਨੇ ਫੇਰ ਗੰਡਾਸਾ ਕਿਹੜਾ ਹੁਣ ਚਰਨ ਲਖਾਰੀ ਕੁੱਕਰ ਦੀ ਜਾਣ ਦਾ ਰਾਖਾ ਛਾਤੀ ਚੋਂ ਵਗੀ ਤੇ ਧੀਰੀ ਗੋਲੀ ਦਾ ਪਿਆ ਪਟਾਕਾ
ਹੁਣ ਇਸ ਗਾਣੇ ਵਿੱਚ ਅੰਤਰਿਆਂ ਦੇ ਵਿੱਚ ਸ਼ਰਾਬ ਦਾ ਵੀ ਨਾਂ ਆਉਂਦਾ ਹਥਿਆਰ ਦਾ ਵੀ ਆਉਂਦਾ ਪਰ ਇਹ ਲੋੜ ਮੁਤਾਬਕ ਆ ਜਿੱਥੇ ਬਣਦੀ ਗੱਲ ਕਿਉਂਕਿ ਉਹਦੀ ਇਤਿਹਾਸ ਨਾਲ ਉਹਦੀ ਜ਼ਿੰਦਗੀ ਨਾਲ ਇਹ ਗੱਲਾਂ ਜੁੜੀਆਂ ਸੀ ਸੁੱਚੇ ਦਾ ਆਪਾਂ ਨਾਂ ਲੈਣਾ ਅਤੇ ਜਿਹੜਾ ਸੁੱਚੇ ਦਾ ਮਤਲਬ ਜਿਹੜਾ ਹਾਦਸਾ ਉਹਦੇ ਨਾਲ ਹੁੰਦਾ ਵਾ ਜਾਂ ਉਹ ਹਾਦਸਾ ਕਿਤੇ ਕਰਦਾ ਵਾ ਉੱਥੇ ਹਥਿਆਰਾਂ ਦਾ ਤਾਂ ਨਾਂ ਆਉਣਾ ਹੀ ਆਉਣਾ ਜੀ ਅਤੇ ਕਿੱਕ ਹੁੰਦਾ ਬਿਨਾਂ ਗੱਲ ਤੋਂ ਹੀ ਅਤੇ ਕਈ ਹਥਿਆਰ ਇਹੋ ਜਿਹੇ ਵੀ ਵਰਤੇ ਜਾਂਦੇ ਆ ਵੀ ਕੋਈ ਕਵਿਤਾ 'ਚ ਕੋਈ ਨਹੀਂ ਹੈਗੀ ਤੁਕਬੰਦੀ ਨਹੀਂ ਹੈਗੀ ਕੁਛ ਨਹੀਂ ਉਹਦੇ 'ਚ ਹਥਿਆਰ ਆ ਤੇ ਕਈ ਵਾਰ ਸਾਫ਼ ਸੁਥਰੇ ਵੀ ਇਹੋ ਜਿਹੇ ਗੀਤ ਹੈਗੇ ਜਿਹਦੇ 'ਚ ਕੋਈ ਨਹੀਂ ਲੈ ਬੰਦੀ ਕੁਛ ਨਹੀਂ ਹੈਗਾ ਉਹਨਾਂ ਨੂੰ ਲੋਕ ਸਾਫ਼ ਸੁਥਰੇ ਕਹਿ ਕੇ ਵਧੀਆ ਕਹੀ ਜਾਂਦੇ ਸਾਫ਼ ਸੁਥਰੇ ਵੀ ਹੋਣ ਪਰ ਕੋਈ ਤੁਕਬੰਦੀ ਵੀ ਹੋਵੇ ਕੋਈ ਰਵਾਨਗੀ ਵੀ ਹੋਵੇ ਗਾਣਿਆਂ 'ਚ ਜੇਕਰ ਗਾਇਕੀ ਦੀ ਗੱਲ ਕਰੀਏ ਅੱਜ ਕੱਲ੍ਹ ਦੇ ਖੇਤਾਂ ਦੇ ਵਿੱਚੋਂ ਕਿਹੜਾ ਗਾਇਕ ਪਸੰਦ ਆ ਤੁਹਾਨੂੰ ਗਾਇਕ ਹੁਣ ਮੈਂ ਕੀ ਕਹਿ ਸਕਦਾ ਮੇਰੇ ਲਈ ਕਹਿਣਾ ਔਖਾ ਹੋ ਜਾਂਦਾ ਚੰਗੇ ਸਾਰੇ ਚੰਗੇ ਅਤੇ ਸਰਤਾਜ ਤਾਂ ਹੈਗਾ ਹੀ ਹੈਗਾ ਜੀ ਸਤਿੰਦਰ ਸਰਤਾਜ ਹੁਣ ਤਸਵੀਰ ਵੀ ਅਸੀਂ ਤੁਹਾਡੇ ਕਮਰੇ ਦੇ ਵਿੱਚ ਲੱਗੀ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜੇ ਗੀਤ ਆਉਂਦੇ ਆ ਵਧੀਆ ਲੱਗਦੇ ਆ ਨਹੀਂ ਨਹੀਂ ਉਹਦਾ ਤਾਂ ਕਹਿਣਾ ਹੀ ਮੁਸ਼ਕਿਲ ਆ ਅਤੇ ਸਗੋਂ ਮੈਨੂੰ ਮੈਂ ਸੋਚਦਾ ਸਗੋਂ ਪਹਿਲਾਂ ਮੇਰਾ ਨਜ਼ਰੀਆ ਨਹੀਂ ਜਦੋਂ ਮੈਂ ਹੁੰਦਾ ਹਾਂ ਕਾਲਜ ਵਿੱਚ ਕਾਲਜ ਮਤਲਬ ਸ਼ੁਰੂ ਹੋਇਆ ਉਦੋਂ ਮੇਰਾ ਨਜ਼ਰੀਆ ਨਹੀਂ ਅਤੇ ਚਲੋ ਬਾਅਦ 'ਚ ਜਦੋਂ ਮੈਨੂੰ ਜਿਉਂ ਜਿਉਂ ਸਮਝ ਲੱਗੀ ਮੈਨੂੰ ਵਧੀਆ ਲੱਗਣ ਲੱਗ ਪਿਆ ਅਤੇ ਅੱਜ ਕੱਲ੍ਹ ਜਿਹੜੇ ਗੀਤ ਆਉਂਦੇ ਸਤਿੰਦਰ ਸਰਤਾਜ ਸੁਣਦੇ ਹੋ ਹਾਂਜੀ ਹਾਂਜੀ ਕਿਵੇਂ ਸੁਣਦਾ ਮੈਂ ਬਹੁਤ ਵਧੀਆ ਕਹਿ ਸਕਦੇ ਵੀ ਸਿਖਰ ਆ ਸ਼ਾਇਰੀ ਦਾ ਸਿਖਰ ਗੀਤਕਾਰੀ ਦਾ ਸਿਖਰ ਅਤੇ ਕਵਿਤਾ ਦਾ ਤਾਂ ਚਲੋ ਡੂੰਘੀ ਤੋਂ ਡੂੰਘੀ ਜਿੰਨੀ ਮਰਜ਼ੀ ਲਿਖਦੀ ਹੈ ਪਰ ਇਸ ਵੇਲੇ ਜਿਹੜੀ ਕੋਈ ਗੀਤਕਾਰੀ ਚੱਲਣ ਡਈ ਹੈ ਗਾਣਿਆਂ ਵਿੱਚ ਉਹਦਾ ਸਿਖਰ ਸਰਤਾਜ ਆ ਹਾਂਜੀ ਹਾਂਜੀ ਅੱਛਾ ਚੰਨ ਤੁਹਾਨੂੰ ਕੀ ਲੱਗਦਾ ਕਿ ਚਾਨਣ ਲਿਖਾਰੀ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਕਿ ਲੋਕਾਂ ਨੂੰ ਇੱਥੇ ਖਿੱਚ ਲਿਆਉਂਦੀ ਆ ਇਸ ਪਿੰਡ ਦੇ ਵਿੱਚ ਅਸੀਂ ਨਿੱਕੇ ਭੁੱਚਾ ਦੇ ਵਿੱਚ ਆਏ ਹਾਂ ਇਸ ਪਿੰਡ ਦਾ ਨਾਮ ਅਸੀਂ ਪਹਿਲਾਂ ਮੈਂ ਅਤੇ ਮੇਰੀ ਟੀਮ ਨੇ ਪਹਿਲਾਂ ਨਹੀਂ ਸੀ ਕਦੀ ਸੁਣਿਆ ਪਰ ਫਿਰ ਵੀ ਅਸੀਂ ਰਾਸਤੇ ਦੇ ਵਿੱਚ ਪੁੱਛ ਪੁੱਛ ਕੇ ਜਿਵੇਂ ਕਿਵੇਂ ਜੋੜ ਤੋੜ ਕਰਕੇ ਸਾਡੇ ਦਿਲ ਦੇ ਵਿੱਚ ਚਾਹ ਸੀ ਚੰਨ ਲਿਖਾਰੀ ਨੂੰ ਮਿਲਣਾ ਲੋਕਾਂ ਦੇ ਬਹੁਤ ਲੋਕ ਮੇਰੇ ਵਰਗੇ ਹੋਣਗੇ ਜਿਹੜੇ ਤੁਹਾਨੂੰ ਮਿਲਣ ਆਉਂਦੇ ਤੁਹਾਨੂੰ ਕੀ ਲੱਗਦਾ ਕਿ ਚੰਨ ਲਿਖਾਰੀ ਦੇ ਵਿੱਚ ਕਿਹੜੀ ਚੀਜ਼ ਆ ਜਿਹੜੀ ਕਿ ਲੋਕਾਂ ਨੂੰ ਖਿੱਚ ਲਿਆਉਂਦੀ ਆ ਆਪਣੇ ਤੱਕ ਦਰਵੇਸ਼ ਜਿਹੜੇ ਦਰਵੇਸ਼ ਹੈ ਨਾ ਇਹ ਕਮਰੇ ਲੋਕ ਇਹਨੂੰ ਵੇਖਣ ਆਉਂਦੇ ਆ ਅਤੇ ਇਹਦੇ ਵਿੱਚ ਇੱਕ ਮੈਂ ਵੀ ਬੈਠਾ ਨਾ ਮੇਰੇ 'ਤੇ ਵੀ ਨਜ਼ਰ ਪੈ ਜਾਂਦੀ ਹੈ ਜ਼ਿਆਦਾ ਲੋਕ ਕਮਰੇ 'ਚ ਨਹੀਂ ਵੇਖਣ ਆਉਂਦੇ ਲੋਕ ਕਹਿੰਦੇ ਵੀ ਇੱਥੋਂ ਸਾਡਾ ਜਾਣ ਨੂੰ ਜੀ ਨਹੀਂ ਕਰਦਾ ਅਤੇ ਸ਼ਾਇਦ ਮੈਂ ਆਹ ਨਾਂ ਰੱਖਿਆ ਹੁੰਦਾ ਪੇਂਟਿੰਗਾਂ ਫੋਟੋਆਂ ਨਾਂ ਲਾਈਆਂ ਹੁੰਦੀਆਂ ਸ਼ਾਇਦ ਲੋਕ ਨਾ ਆਉਂਦੇ ਬਹੁਤ ਆਉਂਦੇ ਕੋਈ ਇਹੋ ਜਿਹਾ ਦਿਨ ਨਹੀਂ ਜਿੱਦਣ ਕੋਈ ਨਾ ਆਵੇ ਹਫ਼ਤੇ 'ਚ ਸ਼ਾਇਦ ਇੱਕ ਅੱਧਾ ਦਿਨ ਆ ਕਿਤੇ ਮੈਨੂੰ ਕੋਈ ਨਾਮ ਮਿਲਣ ਆਵੇ ਨਹੀਂ ਤਾਂ ਕਿਤੇ ਨਾ ਕਿਤੇ ਨੇ 6 ਦਿਨ ਕਿਸੇ ਨਾ ਕਿਸੇ ਨੇ ਆਉਣਾ ਹੀ ਆਉਣਾ ਆਉਣਾ ਹੀ ਆਉਣਾ ਹਾਂਜੀ ਹਾਂਜੀ ਫਿਰ ਲੋਕ ਆਉਂਦੇ ਆ ਫਿਰ ਤੁਹਾਡੇ ਕੋਲ ਬੈਠਦੇ ਆ ਫਿਰ ਕਹਿੰਦੇ ਹੁਣ ਕਿ ਅਸੀਂ ਵੀ ਕੋਈ ਇਹੋ ਜਿਹੇ ਵੀ ਆਉਂਦੇ ਲੋਕ ਅੱਜ ਕੱਲ੍ਹ ਦੇ ਬੱਚੇ ਇਹੋ ਜਿਹੇ ਆਉਂਦੇ ਹੋਣਗੇ ਕਿ ਅਸੀਂ ਵੀ ਗੀਤ ਲਿਖਦੇ ਸਾਡਾ ਕੋਈ ਗੀਤ ਸੁਣੋ ਹਾਂਜੀ ਹਾਂਜੀ ਤਾਂ ਫਿਰ ਉਹ ਅੱਜ ਕੱਲ੍ਹ ਦੇ ਮੁਤਾਬਕ ਗੀਤ ਲਿਖ ਨਹੀਂ ਲਿਖਦੇ ਕੱਲ੍ਹ ਇੱਕ ਮੁੰਡਾ ਆਇਆ ਅਤੇ ਉਹਨੇ ਗਾਣੇ ਤਾਂ ਚਲੋ ਉਸ ਤਰ੍ਹਾਂ ਦੇ ਲਿਖੇ ਜਿਸ ਤਰ੍ਹਾਂ ਅੱਜ ਕੱਲ੍ਹ ਚੱਲਣ ਡਿਆ ਪਰ ਹੁਣ ਸਾਰੀ ਲਿਪੀ ਅੰਗਰੇਜ਼ੀ 'ਚ ਲਿਖੇ ਅਤੇ ਮੈਨੂੰ ਕਿਹਾ ਮੈਂ ਲਿਪੀ ਅਤੇ ਪੰਜਾਬੀ ਵਰਤਿਆ ਕਰ ਤਰਨ ਤਾਰਨ ਆਏ ਸੀ ਦੋ ਤਿੰਨ ਮੁੰਡੇ ਜੀ ਅਤੇ ਮੈਂ ਕਿਹਾ ਲਿਪੀ ਪੰਜਾਬੀ ਵਰਤਿਆ ਕਰ ਚਲੋ ਅਜੇ ਚਲੋ ਸ਼ਾਇਰੀ ਤਾਂ ਬੜੀ ਦੂਰ ਆ ਜੇ ਜੋ ਸਮਾਜ 'ਚ ਸੁਣਦਾ ਬੰਦਾ ਉਸ ਤਰ੍ਹਾਂ ਦਾ ਲਿਖਦਾ ਜੀ ਅਤੇ ਸਾਰਾ ਰਜਿਸਟਰ ਹੁਣ ਅੰਗਰੇਜ਼ੀ 'ਚ ਗਾਣੇ ਲਿਖ ਲਿਖ ਕੇ ਭਰਿਆ ਪੰਜਾਬੀ ਮਾਂ ਬੋਲੀ ਕਿੱਥੇ ਵਿਸਰਦੀ ਜਾਪਦੀ ਤੁਹਾਨੂੰ ਹਾਂਜੀ ਪੰਜਾਬੀ ਮਾਂ ਬੋਲੀ ਜਿਹੜੀ ਆਪਣੀ ਕਿਤੇ ਤੁਹਾਨੂੰ ਵਿਸਰਦੀ ਜਾਪਦੀ ਕੀ ਜਾ ਰਹੀ ਹੈ ਕਿਤੇ ਨਾ ਕਿਤੇ ਆ ਵਿਸਰਦੀ ਜਾਣ ਡਈ ਤੇ ਪੰਜਾਬੀ ਬੋਲੀ ਉਹ ਆ ਜਿਹੜੀ ਗਾਣਿਆਂ ਦੇ ਵਿੱਚ ਜਾਂ ਆਪਾਂ ਹਰ ਥਾਂ ਵਰਤਾਂਗੇ ਬੋਲਚਾਲ 'ਚ ਵੀ ਵਰਤਾਂਗੇ ਅਤੇ ਜਿਹੜੀ ਗੱਲਾਂ 'ਚ ਨਾਅਰਿਆਂ ਦੇ ਵਿੱਚ ਇਹ ਚੀਜ਼ਾਂ ਹੋ ਰਿਹਾ ਜੇ ਤਾਂ ਵਾਕਈ ਗੱਲ ਕਿਸੇ ਨੇ ਕਿਸੇ ਕਲਾਕਾਰ ਨੇ ਜਿਸ ਵਾਕਈ ਪੰਜਾਬੀ ਦੀ ਸੇਵਾ ਕੀਤੀ ਸਾਰੀ ਉਮਰ ਤਾਂ ਉਹਦੇ ਗਾਣਿਆਂ 'ਚੋਂ ਨਜ਼ਰ ਆਊਗੀ ਜਿਹਨੇ ਸਿਰਫ ਪੰਜਾਬੀ ਦੀਆਂ ਵਧਾ ਚੜ੍ਹਾ ਕੇ ਗੱਲਾਂ ਹੀ ਕੀਤੀਆਂ ਅਤੇ ਉਹਦੇ ਗਾਣਿਆਂ 'ਚੋਂ ਬੋਲੀ ਨਹੀਂ ਉਹ ਕੋਈ ਪੰਜਾਬੀ ਦਾ ਰਾਖਾ ਥੋੜ੍ਹੀ ਹੋਇਆ ਅਤੇ ਬਹੁਤੇ ਕਲਾਕਾਰਾਂ ਦਾ ਕਹਿਣਾ ਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ ਪਰ ਕਈ ਵਾਰ ਹੁੰਦਾ ਕਿ ਪੰਜਾਬੀ ਮਾਂ ਬੋਲੀ ਉਹਨਾਂ ਦੀ ਸੇਵਾ ਕਰ ਰਹੀ ਹੁੰਦੀ ਹੈ ਨਹੀਂ ਨਹੀਂ ਕਈਆਂ ਨੇ ਕੀਤੀ ਆ ਹੁਣ ਗੁਰਦਾਸ ਮਾਨ ਸਾਹਿਬ ਨੇ ਪੰਜਾਬੀ ਦੀ ਸੇਵਾ ਕੀਤੀ ਆ ਠੀਕ ਆ ਉਹਨੂੰ ਵੀ ਰਿਜਕ ਮਿਲਿਆ ਇਸ ਚੀਜ਼ 'ਚੋਂ ਪਰ ਉਹਨੇ ਸੇਵਾ ਕੀਤੀ ਹੁਣ ਕਈਆਂ ਨੇ ਨਹੀਂ ਵੀ ਸੇਵਾ ਕੀਤੀ ਉਹਨਾਂ ਸਗੋਂ ਸਮਾਜ ਨੂੰ ਕੀ ਕਹਿੰਦੇ ਸਮਾਜ 'ਚ ਡੀ ਜੇ ਪੈਦਾ ਕਰ ਦਿੱਤਾ ਇੱਕ ਕਿੱਡੀ ਨਾ ਮੁਰਾਦ ਬਿਮਾਰੀ ਆ ਡੀ ਜੇ ਅਤੇ ਉਹਨਾਂ ਨੂੰ ਵੀ ਰੋਟੀ ਮਿਲੀ ਆ ਪੰਜਾਬੀ 'ਚੋਂ
ਆਪਾਂ ਜੇ ਤੁਹਾਡੇ ਪਿਛਲੇ ਦੌਰ ਦੀ ਗੱਲ ਕਰੀਏ, ਕਾਲਜ ਵਾਲੇ ਸਮੇਂ ਦੀ ਗੱਲ ਕਰੀਏ, ਕਾਲਜ ਦੇ ਵਿੱਚ ਵੀ ਨੌਕਰੀ ਤੁਸੀਂ ਕੀਤੀ ਆ, ਹੋਰ ਵੀ ਬਹੁਤ ਸਾਰੀਆਂ ਨੌਕਰੀਆਂ ਤੁਸੀਂ ਕੀਤੀਆਂ, ਆਪਾਂ ਪਹਿਲਾਂ ਗੱਲਬਾਤ ਕਰ ਰਹੇ ਸੀਗੇ, ਕਾਲਜ ਦੀ ਨੌਕਰੀ ਜਿਹੜੀ ਉਹ ਕਿਵੇਂ ਮਿਲੀ ਤੁਹਾਨੂੰ? ਇਹ ਨਾ ਬਾਲੀ ਢਿੱਲੋਂ ਮੇਰਾ ਮਿੱਤਰ ਸੀ ਅਤੇ ਉਹਨੇ ਮੈਨੂੰ ਮਿਲਾਇਆ ਸੀ ਕਾਲਜ ਵਿੱਚ ਪਹਿਲੀ ਵਾਰੀ ਜੀ, ਅਤੇ ਉਦੋਂ ਪ੍ਰੋਫੈਸਰ ਦਵਿੰਦਰ ਸਿੰਘ ਹੋਣਾ ਨਾਲ ਮਿਲਾਇਆ ਸੀ ਅਤੇ ਉਹਨਾਂ ਮੈਨੂੰ ਕਿਹਾ ਵੀ ਕਿਤੇ ਤੈਨੂੰ ਲੋੜ ਹੋਵੇ ਤਾਂ ਤੂੰ ਮੇਰੇ ਕੋਲ ਆਉਣਾ ਜੀ, ਅਤੇ ਮੈਂ ਨੀਲਵੇ ਇੱਦਾਂ ਨਾ ਅਤੇ ਮੈਂ ਮਤਲਬ ਹਾਲਾਤ ਜੇ ਥੋੜ੍ਹੇ ਜਿਹੇ ਚੱਲਣ ਡਿਆ ਸੀ ਹੋਰ ਤਰ੍ਹਾਂ ਦੇ ਮੇਰੇ ਆਲੇ ਦੁਆਲੇ, ਅਤੇ ਮੈਂ ਸਰ ਨੂੰ ਜਾ ਕੇ ਵੀ ਮੈਨੂੰ ਇੱਥੇ ਲਵਾ ਦਿਓ, ਫਿਰ ਉਹਨਾਂ ਸੱਦਿਆ ਸੁਪਰਵਾਈਜ਼ਰ ਸੀ ਜੀ ਜਿਹੜਾ ਮਤਲਬ ਹੈਲਪਰਾਂ ਨੂੰ ਰੱਖਦਾ, ਉਹਨੂੰ ਸੱਦਿਆ, ਉਹਨੇ ਕਿਹਾ ਵੀ ਇਹਨੂੰ ਇੱਥੇ ਕਿਤੇ ਦੱਸ ਰੱਖੀਏ ਲਾਈਏ, ਫਿਰ ਉਹਨੇ ਜਗ੍ਹਾ ਦੇ ਦਿੱਤੀ ਵੀ ਸਵੇਰੇ ਆ ਜਾਏ, ਫਿਰ ਮੈਂ ਉੱਥੇ ਲੱਗ ਗਿਆ ਕੰਮ 'ਤੇ। ਦੱਸ ਦਿੰਦੇ ਕਿ ਲਾਇਬ੍ਰੇਰੀ ਦੇ ਵਿੱਚ ਜਦੋਂ ਤੁਸੀਂ ਕਿਤਾਬਾਂ ਵਗੈਰਾ ਸਾਫ਼ ਕਰਦੇ ਸੀ, ਤਸਵੀਰਾਂ ਸਾਫ਼ ਕਰਦੇ, ਅਤੇ ਨਾਲ ਦੇ ਨਾਲ ਕਿਤਾਬਾਂ ਪੜ੍ਹਨ ਦਾ ਵੀ ਸ਼ੌਂਕ? ਹਾਂਜੀ ਹਾਂਜੀ। ਅਤੇ ਉੱਥੇ ਪੂਰਾ ਹੁੰਦਾ ਸੀਗਾ ਕਿਤਾਬਾਂ, ਕਦੇ ਇੱਦਾਂ ਹੁੰਦਾ ਕਿ ਹਾਂ ਵੀ ਕੋਈ ਕਿਤਾਬ ਸਾਫ਼ ਕਰਦੇ, ਕੋਈ ਰੱਖਣਾ ਸਾਫ਼ ਕਰਦੇ ਹੋ ਤਾਂ ਕੋਈ ਕਿਤਾਬ ਦੱਸ ਪਈ ਤਾਂ ਕਰ ਦਿਲ ਕੀਤਾ ਹੋਵੇ ਕਿ ਪੜ੍ਹ ਲਵਾਂ? ਹਾਂਜੀ ਹਾਂਜੀ ਬਹੁਤ ਇੱਥੇ ਤਾਂ ਵੇਖ ਕਹਿੰਦਾ ਵੀ ਆ ਕੇ ਤਾਂ ਮੇਰੇ ਕੋਲ ਹੋਣ ਮੇਰੀਆਂ। ਅਤੇ ਫਿਰ ਜ਼ਿਆਦਾ ਚਰਨ ਨੂੰ ਗੀਤ ਸੁਣਨ ਦਾ ਸ਼ੌਂਕ ਆ, ਗੀਤ ਲਿਖਣ ਦਾ ਸ਼ੌਂਕ ਹੈ, ਜਾਂ ਫਿਰ ਕਿਤਾਬਾਂ ਪੜ੍ਹਨ ਦਾ ਸ਼ੌਂਕ ਆ? ਇਹ ਨਾ ਉਨਾ ਬਰਾਬਰ 'ਤੇ ਹੀ ਆ। ਹਾਂ ਪੜ੍ਹਨ ਦਾ ਵੀ ਸ਼ੌਂਕ ਆ, ਸੁਣ ਤਾਂ ਸਾਰਾ ਲਿਆ, ਹੁਣ ਪੜ੍ਹਨ ਦਾ ਹੀ ਹੈਗਾ ਰਹਿ ਗਿਆ, ਅਤੇ ਪੜ੍ਹਨ ਵੀ ਪੰਜਾਬੀ ਮੇਰੇ ਹਿਸਾਬ ਨਾਲ ਜਿਹੜੀਆਂ ਮੇਰੇ ਦਾਇਰੇ ਦੀਆਂ ਮੇਰੀ ਸੋਚ ਮੁਤਾਬਕ ਪੜ੍ਹ ਲਈਆਂ ਉਹ ਕਿਤਾਬਾਂ, ਅਤੇ ਹੁਣ ਕੋਈ ਨਹੀਂ ਮੈਨੂੰ ਮਿਲਣ ਦੇ ਹੀ। ਹੁਣ ਮੈਂ ਦੋ ਨਾਵਲ ਲਿਆਂਦੇ ਸੀ ਇਹ ਦਾਰਾ ਸਕੋਹ ਦੇ, ਅਤੇ ਖਤਮ ਹੀ ਨਹੀਂ ਹੁੰਦੇ ਇੰਨੇ ਮੇਰੇ, ਅਤੇ ਮੇਰੇ ਗਰਮਾਇਣ ਜਿੱਡੇ ਆ ਦੋ ਭਾਗ ਮਤਲਬ ਨਾਵਲ ਹੋਣੇ ਜੀ, ਅਤੇ ਹੋਰ ਕੁਛ ਆਉਂਦਾ ਹੀ ਨਹੀਂ ਪੜ੍ਹਨ ਨੂੰ, ਬਾਕੀ ਸਮਝੋ ਵੀ ਸਾਰਾ ਹੀ ਪੜ੍ਹ ਲਿਆ ਵਾ ਪੰਜਾਬੀ ਦਾ, ਜਿਹੜਾ ਪੰਜਾਬੀ ਲਿਪੀ 'ਚ ਛਪਿਆ ਨਾ ਜਿਹੜਾ ਸਾਹਿਤ ਪੜ੍ਹਨ ਵਾਲਾ ਉਹ ਮੈਂ ਸਾਰਾ ਹੀ ਪੜ੍ਹ ਲਿਆ। ਅੱਛਾ ਕਈ ਗੀਤਕਾਰਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਪੁੱਛਿਆ, ਉਹ ਉਹਨਾਂ ਨੇ ਬਣਾਇਆ ਹੁੰਦਾ ਆਪਣਾ ਇੱਕ ਕਮਰਾ ਬਣਾਇਆ ਹੁੰਦਾ, ਆਫਿਸ ਬਣਾਇਆ ਹੁੰਦਾ, ਕਹਿੰਦੇ ਸਾਨੂੰ ਇੱਥੇ ਬੈਠ ਕੇ ਸਾਡੀ ਪਰਮਾਤਮਾ ਨਾਲ ਲੈਵਲ ਆ ਜਾਂਦੀ, ਅਸੀਂ ਫਿਰ ਲਿਖਦੇ ਹਾਂ, ਅਤੇ ਤੁਹਾਡਾ ਵੀ ਕੁਛ ਇੱਦਾਂ ਹੀ ਆ ਕਿ ਹਾਂ ਵੀ ਇਸ ਕਮਰੇ ਦੇ ਵਿੱਚ ਖਾਸ ਤੌਰ ਦੇ ਉੱਤੇ ਤੁਸੀਂ ਬਹੁਤੇ ਗੀਤ ਸਰਜੇ ਹੋਣ, ਜਾਂ ਫਿਰ ਤੁਰੇ ਫਿਰਦੇ ਵੀ ਕੋਈ ਗੀਤ ਜਿਹੜੇ ਆ? ਨਹੀਂ ਇੱਥੇ ਵੀ ਲਿਖੇ ਆ, ਕੁਛ ਜਾਂਦੇ ਹਾਂ ਵੀ ਲਿਖੇ, ਤੁਰਦੇ ਹਾਂ ਫਿਰਦੇ ਹਾਂ ਅਤੇ ਸਫ਼ਰ 'ਚ ਵੀ ਲਿਖੇ ਆ, ਕਦੇ ਐਂ ਨੂੰ ਨਹਿਰ ਵੱਲ ਜਾਂਦੇ ਹਾਂ ਵੀ ਕਈ ਵਾਰ ਦਿਮਾਗ 'ਚ ਆ ਜਾਂਦਾ। ਕਾਲਜ ਵਿੱਚ ਵੀ ਕੰਮ ਕਰਦਾ ਨੀਲ ਵੇਚਦਾ, ਮੈਂ ਜਦੋਂ ਕੋਈ ਜੈਕਟ ਲੈਂਦਾ ਜੈਕਟ ਪਾਉਣ ਦਾ ਮੈਨੂੰ ਬੜਾ ਸ਼ੌਂਕ ਹੁੰਦਾ, ਤੇ ਮੈਂ ਇੱਥੋਂ ਬੋਝੇ ਲਾਗੋ ਪਾੜ ਲੈਂਦਾ ਨਾ ਵਿੱਚ ਕਾਪੀ ਮਰੋੜ ਕੇ ਰੱਖ ਪਾ ਲੈਣੀ ਆ, ਤੇ ਘਰਦੇ ਗਾਲਾਂ ਨਹੀਂ ਕੱਢਦੇ ਕਿ ਨਵੀਂ ਜੈਕਟ ਆ ਇਹ ਪਾੜ ਕੇ ਰੱਖ ਲਈ? ਉਦੋਂ ਨਹੀਂ ਨਹੀਂ ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਤੇ ਜਦੋਂ ਘਰਦਿਆਂ ਨੇ ਸਪੋਰਟ ਪੂਰੀ ਕੀਤੀ ਕਿ ਜਦੋਂ ਪਤਾ ਲੱਗਾ ਕਿ ਮੈਂ ਹੁਣ ਮੈਂ ਗੀਤਕਾਰੀ ਦੇ ਵਿੱਚ ਪੈ ਗਿਆ ਆ ਤਾਂ? ਨਹੀਂ ਚਲੋ ਘਰਦਿਆਂ ਦੀ ਇਹ ਜਿਹੜਾ ਸਵਾਲ ਹੈ ਨਾ ਸਪੋਰਟ ਦਾ, ਮਾਂ ਪਿਓ ਨੂੰ ਮਾਂ ਪਿਓ ਦੀ ਹਮੇਸ਼ਾ ਹੀ ਸਪੋਰਟ ਹੁੰਦੀ ਆ, ਅਤੇ ਕੋਈ ਮੈਂ ਕਿਤੇ ਗਾਉਣਾ ਤਾਂ ਹੈਗਾ ਨਹੀਂ ਵੀ ਘਰਦੇ ਕਹਿਣਗੇ ਵੀ ਚੱਲ ਤੈਨੂੰ ਅਸੀਂ ਕਰ ਕੱਤਰ ਕੇ ਪੈਸੇ ਲਾ ਦਿੰਦੇ ਹਾਂ ਅਤੇ ਤੂੰ ਕੈਸ਼ਟ ਕਰਾ ਲਾ, ਜਿਹੜੀ ਉਹ ਸਪੋਰਟ ਤਾਂ ਇਸ ਤਰ੍ਹਾਂ ਦੀ ਹੁੰਦੀ, ਅਤੇ ਉਸ ਤਰ੍ਹਾਂ ਸਦਾ ਮਾਂ ਪਿਓ ਦੀ ਹਰ ਗੱਲੋਂ ਸਪੋਰਟ ਹੀ ਹੁੰਦੀ ਆ ਜੀ, ਅਤੇ ਜਦੋਂ ਮੈਨੂੰ ਕੋਈ ਨਾ ਲਿਖਣ ਦਾ ਪਤਾ ਸੀ ਨਾ ਸ਼ੌਂਕ ਗਾਉਣ ਦਾ ਪਤਾ ਸੀ, ਅਤੇ ਗਾਉਣ ਦਾ ਮੈਂ ਸ਼ੌਂਕ ਹੀ ਨਾ ਲਿਖਣ ਦਾ ਤਾਂ ਬੜੀ ਦੂਰ ਦੀ, ਮੈਂ ਮੇਲੇ ਮੂਲੇ ਵੇਖਣ ਜਾਂਦਾ ਨਾ ਕਲਾਕਾਰ ਮੇਲਿਆਂ 'ਚ, ਅਤੇ ਉਦੋਂ ਚਲੋ ਘਰਦੇ ਕਹਿੰਦੇ ਵੀ ਇਸ ਤਰ੍ਹਾਂ ਨਾ ਕਰਿਆ ਕਰ ਕੰਮ ਕਰਿਆ ਕਰ ਤੂੰ, ਅਤੇ ਉਦੋਂ ਇੱਕ ਦੋ ਲਾਗੇ ਬਜ਼ੁਰਗ ਸੀ ਉਹ ਕਹਿੰਦੇ ਨਾ ਇਹਨੂੰ ਡੱਕਿਆ ਕਰ, ਜਿਸ ਤਰ੍ਹਾਂ ਕਿਸੇ ਦੀ ਇੱਕ ਨਾ ਨਜ਼ਰੀਆ ਹੁੰਦਾ ਵੇਖਣ ਦਾ ਜੀ, ਵੀ ਕੋਈ ਗੱਲ ਨਹੀਂ ਇਹਨੇ ਬਹੁਤ ਤਰੱਕੀ ਕਰਨੀ ਆ ਵੀ ਤੁਹਾਡਾ ਨਾਂ ਰੋਸ਼ਨ ਕਰਨਾ, ਅਤੇ ਇਹ ਗੱਲਾਂ ਮੈਨੂੰ ਯਾਦ ਜ਼ਰੂਰ ਆਉਂਦੀਆਂ। ਰਜਨ ਜੀ ਕੋਈ ਇਹੋ ਜਿਹੀ ਚੀਜ਼ ਹੋਵੇ ਜਿਹਨੂੰ ਅੱਜ ਵੀ ਤੁਸੀਂ ਮੈਨੂੰ ਯਾਦ ਕਰਦੇ ਹਾਂ ਤਾਂ ਦਿਲ ਬਾਗੋ ਬਾਗ ਹੋ ਜਾਂਦਾ, ਖੁਸ਼ ਹੋ ਜਾਂਦਾ ਨਾ, ਅਤੇ ਅੱਜ ਵੀ ਸੋਚਦੇ ਹਾਂ ਤਾਂ ਦਿਲ ਜਿਹੜਾ ਖੁਸ਼ ਹੋ ਜਾਂਦਾ ਕਿ ਮੈਂ ਇਹ ਵੀ ਇੱਕ ਜ਼ਿੰਦਗੀ ਦਾ ਮੇਰਾ ਸੀਗਾ ਮੂਮੈਂਟ ਸੀਗਾ ਜਿਹੜਾ ਮੈਂ ਜੀਆ ਸੀਗਾ। ਨਹੀਂ ਆਪਣੀ ਮਾਤਾ ਦੀਆਂ ਹੀ ਗੱਲਾਂ ਬਸ ਉਹ ਵੇਖ ਕੇ ਮਨ ਬੜਾ ਖੁਸ਼ ਹੁੰਦਾ ਅਤੇ ਉਦਾਸ ਵੀ ਹੋ ਜਾਂਦਾ ਜੀ। ਨਿਊਜ਼ੀਲੈਂਡ ਦੌਰੇ ਦੀ ਗੱਲ ਕਰਦੇ ਹਾਂ ਆਪਾਂ, ਨਿਊਜ਼ੀਲੈਂਡ ਤੁਸੀਂ ਗਏ ਸੀਗੇ ਤਕਰੀਬਨ 40-45 ਦਿਨਾਂ ਦੇ ਲਈ ਗਏ ਸੀਗੇ, ਕਿਵੇਂ ਦਾ ਲੱਗਿਆ? ਬਹੁਤ ਵਧੀਆ ਨਿਊਜ਼ੀਲੈਂਡ, ਚਲੋ ਅਸੀਂ ਇੰਨੀ ਯੋਗੇ ਨਹੀਂ ਹੈਗੇ ਅਤੇ
सानू उन्हें खड़िया उथे जो शहर की गल करिए आप शहर सब तो वधिया लगा तुहानू नहीं सारा न्यूजीलैंड ही बहुत वधिया तो उस तरह ही ऑकलैंड च रहे उत्थे कस्बा ही पापा टोए टोए उत्थे रहे पापा टोए पंजाबियों का गढ़ जिहड़ा है उन्होंने जिदा जिदा कनेडा के सरी कहते कि हाँ भी पंजाबी पंजाबियों का गढ़ है इदा ही ऑकलैंड पापा टोए पंजाबियों का गढ़ कह देंगे हाँ जी बाबा पंजाबी फिर मिले उत्थे हाँ जी हाँ जी बहुत हाँ मतलब है ही उत्थे हर पासे पंजाबी पंजाबी हर पासे पंजाबी खूबसूरती की गल करिए कितना का खूबसूरत लगा शहर बहुत वधिया कोई उत्थे जाके भी इदा दिल किया कि इन्नी खूबसूरती दे उत्ते कुछ लिखा जाए नहीं मैं लिखा ही मतलब खूबसूरती मैं वो सोचन दिया तो मतलब दिमाग मेरे अपना मुल्क आन दिया उदो ही ये अंकल जी भी साढ़े नाल ही बसरे अंकल होनी जी छोटे अंकल होनी तो अं उ बैठे उत्थे मेरे दिमाग च आया ये मतलब अपने मुल्क नूं मैं सोचन दिया भी कि वधिया खूबसूरती बचा के रखी है ना उत्थे मैं एक गज़ल बारे सोचन दिया ते लिखे ना तू भुड़क सवाह दे उत्ते आ जा बइए घा दे उत्ते ना तू भुड़क सवाह दे उत्ते आ जा बइए घा दे उत्ते धूनी चादर बन के तुरिए उखड़ बैड़े राह दे उत्ते ये लैना मैं उत्थे लिखियां ते समा नहीं ना मिलता वाकई उस उन्हां धरतियां दा एक ये जरूर हैगा पुत्ते समा नहीं मिलता भावें जिन्ना मर्जी वेला होवे बंदा इत्थे जिन्ना मर्जी काम करदा इत्थे बड़ा लोकां कोल समां होंदा फिर भी ये चीज़ उत्थे नहीं मिलती बंदे वेले कोल भी उत्थे समां नहीं हैगा इत्थे काम करदे कोल भी वाधू समां वा क्योंकि सिस्टम ही इस तरह का बनिया वा ते उत्थे मैनू कुछ गीत कविता पूरियां जे तो मैं ना उत्थे कर लैंदा ते वधिया हो जाणियां ते बाद च होईयां इत्थे भी नहीं होईयां हाँ जी एक थां होर असीं किते गए उत्थे मैं एक कविता लिखी हो चुप क्यों छापरियां वर्गी कुड़ी बलौरी लड़ियां वर्गी चुप क्यों छापरियां वर्गी कुड़ी बलौरी लड़ियां वर्गी ओए अपनी उम्र ना समय नूं मिलदी पैरां पलां ते कड़ियां वर्गी इदां करके मैं बस ये भी उत्थे ही रह गईआं चीज़ां ते क्योंकि समा ही नहीं इन्ना हुंदा जो कुछ लिखण नूं मन करदा है उदों आवाज़ पै जांदी सी तुहानूं चौथ वाले भी बहुत सी न्यूजीलैंड दे विच सारा न्यूजीलैंड ने बहुत सारा तुहानूं प्यार दिता लोकां ने बहुत सारा प्यार दिता लोक मैं देख रहा सी तुहानूं तस्वीरां वीडियो देख रहा सीगा काफ़ी लोग तस्वीरां खिचाउंदे सी किद्दां दा लग रहा सीगा कि बगाने मुल्क आ के भी अपना पन जिहड़ा हाँ जी हाँ जी बहुत लोगों ने सानूं हत्थां ते चुक लिया उत्थे ते इक थां गए असीं निक्कियां निक्कियां ना बच्चियां खिलाड़ियां साडे स्वागत लई जी ते मन नूं बड़ा वधिया लगदा भी आ चीज़ां कदी साडे लई होईआं ही नहीं लोकी मान सत्कार करदे ते हुण कहना औखा हो जांदा इन्ना चल बहुत सारे गीत जिहड़े तुहाडे हुण भी रिकॉर्ड होण वाले पए आ है ना ते बहुत सारे गीत जिहड़े रिकॉर्ड हो भी गए 20 दे तकरीबन जिहड़े तुहाडे गीत रिकॉर्ड होए आ पर जे गिणती दी गल करिए गिणती दे विच भावें 20 आ पर अज भी जेकर किसी नूं भी पुछ लईए पंजाब दे किसी कस्बे दी गल कर लईए बाहरले मुल्क दे विच किसी भी लोकां नूं गल कर लईए कहिंदे चरण लखारी तां सारे तकरीबन तुहानूं जाणदे आ किवें महसूस हुंदा कि 20 गीतां ने ही इन्नी वड्डी छाप छड्ड दित्ती आ लोकी लोकां नूं इंज लगदा भी इत्थे 60-70 गीत रिकॉर्ड होए होणे ते जदों मैं गिणती दा नाम लैंदे कई लोग सोचण लग पैंदे ते रणजीत बावे दे भी गाणे नूं कई लोग समझदे पता नहीं किन्ने क गीत इहदे गाए आ ते मेरे हिसाब नाल 3 ए ते 4 गीत ਇਹ ਹੁਣ ਰਿਕਾਰਡ ਹੋਇਆ ਜੀ ਜਿਹੜਾ ਮੈਂ ਸੁਣਿਆ ਜਿੰਨ ਚਿਰ ਮੈਂ ਕੋਈ ਡੰਮੀ ਡੁੰਮੀ ਨਾ ਸੁਣਾ ਉਨ ਚਿਰ ਸ਼ਾਇਦ ਮੈਂ ਯਕੀਨ ਹੀ ਕਰਦਾ ਹੁੰਦਾ ਤੇ ਆਹ 4 ਗੀਤ ਹੈ ਸੁਣਿਆ ਜਿਹੜਾ ਮੈਂ ਤੇ ਲੋਕਾਂ ਲੱਗਦਾ ਖਰੇ ਪਤਾ ਨਹੀਂ ਬੜੇ ਗੀਤ ਗਾਏ ਆ ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਜਿਹੜੇ ਗੀਤ ਆ ਮਤਲਬ ਹੋਰ ਕੋਈ ਗਾਇਕਾਂ ਦੇ ਨਾਲ ਆਉਣ ਦਾ ਪਲਾਨ ਹੈਗਾ ਜਾਂ ਫਿਰ ਹਾਲੇ ਤੱਕ ਕੋਈ ਡੰਮੀ ਸੁਣੀ ਹੈ ਨਹੀਂ ਨਵੇਂ ਨਵੇਂ ਹੈਗੇ ਮੁੰਡੇ ਇੱਕ ਇੱਕ ਜੌਣਾ ਮੋਡ ਰਿਕਾਰਡ ਹੋਇਆ ਵਾ ਤੇ
मतलब समझो भी जाना तो लिखना जरूरी ही बेच दे पर गीत सारे चतरे का वा जी ਜਿਹੜਾ ਚਤਰੇ ਦਾ ਤੁਹਾਨੂੰ ਕਿਰਦਾਰ ਜਿਹੜਾ ਆ ਉਹ ਫਿਰ ਕਿਤਾਬ ਦੇ ਵਿੱਚੋਂ ਹੀ ਸੋਚਿਆ ਕਿ ਹਾਂ ਵੀ ਇਹ ਨਹੀਂ ਇੱਕ ਮੈਂ ਨਾ ਇੱਥੇ ਟੇਪ ਆ ਹਰੀ ਸਿੰਘ ਮਾਨ ਕਵੀਸ਼ਰ ਹਰੀ ਸਿੰਘ ਮਾਨ ਜੀ ਉਹਦੀ ਕੈਸਟ ਆ ਅਤੇ ਉਹ ਹੈਗੀ ਜਾਣਾ ਮੋੜ ਅਤੇ ਉਹਦੇ ਵਿੱਚ ਉਹ ਜ਼ਿਕਰ ਕਰਦਾ ਵਾ ਜੀ ਵੀ ਜਦੋਂ ਜਾਣਾ ਗਿਆ ਨਾ ਇਹ ਡੋਗਰ ਤੋਂ ਮਤਲਬ ਮਾਰਨਾ ਸੀ ਉਹਨੇ ਬਦਲਾ ਲੈਣਾ ਸੀ ਜੀ ਅਤੇ ਉਹ ਕਹਿੰਦਾ ਵੀ ਆ ਜਾ ਵੀ ਪਿੰਡੋਂ ਬਾਹਰ ਆ ਜਾ ਅਤੇ ਕਲਰਾਂ 'ਚ ਬਾਹਰ ਬਾਹਰ ਵੀ ਇੱਥੇ ਗੋਲੀਆਂ ਚੱਲਣਗੀਆਂ ਤਾਂ ਨੁਕਸਾਨ ਹੋਊਗਾ ਅਤੇ ਬਾਹਰ ਲੱਗ ਗਏ ਸਰੋਂ ਦੇ ਖੇਤ ਉੱਥੇ ਘੁਲਣ ਡਏ ਆ ਅਤੇ ਡੋਗਰ ਹੀ ਜਵਾਨ ਬੜਾ ਤਕੜਾ ਜਵਾਨ ਅਤੇ ਜਿਹੜਾ ਜਾਣਾ ਮਾੜੀ ਉਹ ਸਰੀਰ ਦਾ ਪਤਲਾ ਹੈ ਸ਼ਾਇਦ ਜਵਾਨ ਉਹ ਵੀ ਹੋਵੇ ਪਰ ਦਲੇਰ ਬਹੁਤ ਜ਼ਿਆਦਾ ਹੈ ਜਾਣਾ ਵੀ ਪਰ ਸਰੀਰ ਦਾ ਪਤਲਾ ਹੈ ਅਤੇ ਉਹ ਦੋਵੇਂ ਘੁਲਣ ਡਏ ਆ ਅਤੇ ਘੁਲਦੇ ਘੁਲਦੇ ਜਿਹੜਾ ਡੋਗਰ ਆ ਉਹ ਜਾਣੇ ਦੀ ਹਿੱਕ 'ਤੇ ਬਹਿ ਗਿਆ ਅਤੇ ਜਿਹੜਾ ਲਾਗੇ ਚਤਰਾ ਅਤੇ ਨਾਲ ਉਹਦੇ ਇੱਕ ਬੰਦਾ ਦੋ ਹੋਰ ਹੀ ਖਰੇ ਇੱਕ ਚੰਨਣ ਇੱਕ ਤੇਲੂ ਇਸ ਤਰ੍ਹਾਂ ਕਰਕੇ ਨਾਂ ਲੈਂਦਾ ਮੈਨੂੰ ਚੇਤਾ ਨਹੀਂ ਆ ਅਤੇ ਜਾਣਾ ਉਹਨਾਂ ਨੂੰ ਆਵਾਜ਼ਾਂ ਮਾਰਦਾ ਸਾਰਿਆਂ ਨੂੰ ਅਤੇ ਉਹ ਦੋ ਜਣੇ ਲਾਗੋਂ ਭੱਜ ਗਏ ਅਤੇ ਜਿਹੜਾ ਚਤਰਾ ਉਹਨੇ ਸਿਸ਼ਤ ਬੰਨ੍ਹ ਕੇ ਉਹਨੇ ਸਿਹਤ ਬੰਨ੍ਹ ਕੇ ਨਹੀਂ ਕਿਹਾ ਉਹਨੇ ਸਿਸ਼ਤ ਬੰਨ੍ਹ ਕੇ ਕਿਹਾ ਕਵੀਸ਼ਰ ਨੇ ਵੀ ਇੱਕ ਹੁੰਦਾ ਨਿਸ਼ਾਨਾ ਬੰਨ੍ਹ ਕੇ ਜਾਂ ਸਿਹਤ ਬੰਨ੍ਹ ਕੇ ਕਿਸੇ ਨੂੰ ਨਿਸ਼ਾਨਾ ਮਾਰਨਾ ਉਹ ਕਹਿੰਦਾ ਉਹਨੇ ਸਿਸ਼ਤ ਬੰਨ੍ਹ ਕੇ ਗੋਲੀ ਦਾ ਨਿਸ਼ਾਨਾ ਮਾਰਿਆ ਡੋਗਰ ਦੇ ਚਤਰੇ ਨੇ ਬਾਕੀ ਜਿਹੜੇ ਦੋ ਜਣੇ ਸੀ ਉਹ ਭੱਜ ਗਏ ਅਤੇ ਫਿਰ ਉੱਥੇ ਡੋਗਰ ਮਰਿਆ ਵਾ ਅਤੇ ਜਾਣਾ ਅਤੇ ਚਤਰਾ ਘੁਲਦੇ ਰਹੇ ਆ ਦੋਵੇਂ ਜਣੇ ਨਹੀਂ ਸੱਚ ਡੋਗਰ ਅਤੇ ਜਾਣਾ ਘੁਲਦੇ ਰਹੇ ਆ ਅਤੇ ਡੋਗਰ ਨੂੰ ਢਾ ਲਿਆ ਵਾ ਇਹ ਜਾਣੇ ਨੂੰ ਢਾ ਲਿਆ ਡੋਗਰ ਨੇ ਅਤੇ ਬਾਅਦ 'ਚ ਜਾਣੇ ਨੇ ਆਵਾਜ਼ ਮਾਰੀ ਆਪਣੇ ਸਾਥੀਆਂ ਨੂੰ ਅਤੇ ਬਾਕੀ ਦੋ ਜਣੇ ਭੱਜ ਗਏ ਆ ਅਤੇ ਚਤਰਾ ਦੂਰੋਂ ਖਲੋਤਾ ਨੇ ਸਰੋਂ ਦੇ ਖੇਤ ਵਿੱਚ ਖਲੋ ਕੇ ਸਿਹਤ ਬੰਨ੍ਹ ਕੇ ਨਿਸ਼ਾਨਾ ਬੰਨ੍ਹ ਕੇ ਗੋਲੀ ਮਾਰੀ ਡੋਗਰ ਦੇ ਅਤੇ ਕਹਿੰਦੇ ਵੀ ਜਿਹੜਾ ਜਿਹੜਾ ਲੇਖਕ ਆ ਉਸ ਸਮੇਂ ਦਾ ਲੇਖਕ ਦਾ ਜਿਹੜਾ ਉਸਤਾਦ ਸੀ ਨਾ ਉਹਦੇ ਪਿਓ ਨੇ ਅੱਖੀਂ ਵੇਖਿਆ ਜਿਹਨੇ ਉਹ ਕਵਿਸ਼ਰੀ ਲਿਖੀ ਜੀ ਉਹਦੇ ਉਸਤਾਦ ਦੇ ਪਿਓ ਨੇ ਅੱਖੀਂ ਵੇਖੇ ਉਹ ਸਰੋਂ ਵੱਢ ਕੇ ਆਉਣ ਡਿਆ ਇਹ ਸਾਰਾ ਹਾਲ ਇੱਕ ਹੁੰਦਾ ਸੁਣੀ ਸੁਣਾਈ ਗੱਲ ਅਤੇ ਉਹਨੇ ਅੱਖੀਂ ਵੇਖਿਆ ਤਾਂ ਮੇਰੇ ਪਿਓ ਉਸਤਾਦ ਦੇ ਪਿਓ ਨੇ ਅੱਖੀਂ ਵੇਖਿਆ ਇਹ ਹਾਲ ਉਹਦੇ ਦੱਸਣ ਮੁਤਾਬਕ ਇਹ ਲਿਖਿਆ ਗਿਆ ਗੀਤ ਲਿਖਿਆ ਗਿਆ ਹਾਂਜੀ ਹਾਂਜੀ ਬਹੁਤ ਖੂਬ ਬਹੁਤ ਖੂਬ ਅੱਛਾ ਕੋਈ ਇਹੋ ਜਿਹਾ ਗੀਤ ਹੋਵੇ ਜਿਹੜਾ ਤੁਹਾਨੂੰ ਬੇਹੱਦ ਪਸੰਦ ਹੋਵੇ ਤੁਹਾਡਾ ਆਪਣਾ ਕੋਈ ਗੀਤ ਸਾਡੇ ਸੁਰਤਾਂ ਨਾਲ ਸਾਂਝ ਪਾਉਣੀ ਚਾਹੋ ਇਹ ਹੁਣ ਮੈਂ ਇੱਕ ਨਵਾਂ ਲਿਖਿਆ ਵਾ ਉਹ ਬਿਰਖਾਂ ਬੂਟਿਆਂ ਚੋਂ ਟੰਡੀ ਵਾਹ ਚੱਲੇ ਆ ਜਾ ਖੇਡੀਏ ਵੇ ਦਰਿਆ ਵੱਲੇ ਬਿਰਖਾਂ ਬੂਟਿਆਂ ਚੋਂ ਟੰਡੀ ਵਾਹ ਚੱਲੇ ਆ ਜਾ ਖੇਡੀਏ ਵੇ ਦਰਿਆ ਵੱਲੇ ਉਹ ਜਦੋਂ ਖੁਸ਼ ਹੋਵਾਂ ਮੈਂ ਹੱਦੋਂ ਵੱਧ ਚੰਨਾ ਤੇਰੀ ਪੱਤਣਾ ਤੇ ਤੋਵਾਂ ਪੱਗ ਚੰਨਾ ਮੇਰੀ ਜ਼ਿੰਦਗੀ ਨੂੰ ਇੱਕੋ ਲੱਭ ਚੰਨਾ ਲੱਗੀ ਨਿਭ ਜਾਵੇ ਉਹ ਜੇ ਹੱਦ ਚੰਨਾ ਅਸੀਂ ਦਾਰੀ ਦਰਗਾਹਾਂ ਦੇ ਜਾ ਮੱਲੇ ਆ ਜਾ ਖੇਡੀਏ ਵੇ ਦਰਿਆ ਵੱਲੇ ਆ ਜਾ ਖੇਡੀਏ ਵੇ ਦਰਿਆ ਵੱਲੇ ਆ ਜਾ ਵੇਖੀਏ ਦੂਰ ਮਰੱਬਿਆਂ ਨੂੰ ਪੁੱਤਰ ਕਾਮਿਆਂ ਦੇ ਵਾਢੀ ਲੱਗਿਆਂ ਨੂੰ ਕਿਵੇਂ ਬੰਨ ਦੇ ਕਣਕ ਦਿਆਂ ਥੱਬਿਆਂ ਨੂੰ ਲੱਗੇ ਨਜ਼ਰ ਨਾ ਮਾਵਾਂ ਦਿਆਂ ਨੱਢਿਆਂ ਨੂੰ ਪੂਰੇ ਹਿੱਸੇ ਨੂੰ ਲੈਣ ਪਵਾ ਪੱਲੇ ਆ ਜਾ ਖੇਡੀਏ ਵੇ ਦਰਿਆ ਵੱਲੇ ਆ ਜਾ ਖੇਡੀਏ ਵੇ ਦਰਿਆ ਵੱਲੇ ਉਹ ਜਦੋਂ ਚੰਗੀਆਂ ਦੇ ਓਲੇ ਦਿਨ ਡੁੱਬੇ ਮਿੱਠੀ ਦਿਲ ਨੂੰ ਚਰਨ ਵੇ ਇਲਤ ਸੁਜੇ ਕੱਚੀ ਗੜੀ ਉੱਤੋਂ ਕੋਈ ਡਾਰ ਉੱਡੇ ਕੱਚੀ ਗੜੀ ਉੱਤੋਂ ਕੋਈ ਡਾਰ ਉੱਡੇ ਉਹ ਦਵਾਂ ਪੈਰੀ ਪਖੇਰੂਆਂ ਦੇ ਪਾ ਛੱਲੇ ਆ ਜਾ ਖੇਡੀਏ ਵੇ ਦਰਿਆ ਵੱਲੇ ਆ ਜਾ ਖੇਡੀਏ ਵੇ ਦਰਿਆ ਵੱਲੇ ਬਹੁਤ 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 ਖੂਬ
ਲਿਖਣੀ ਬਹੁਤ ਕਮਾਲ ਆ, ਗਾਇਕੀ ਬੜੀ ਕਮਾਲ ਆ, ਅਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੰਦ ਤੁਹਾਡਾ ਕਿ ਤੁਸੀਂ ਇੰਨਾ ਸਮਾਂ ਦਿੱਤਾ। ਤੁਸੀਂ ਬਿਜ਼ੀ ਸੀਗੇ ਮੈਨੂੰ ਪਤਾ, ਫਿਰ ਵੀ ਸਾਡੇ ਲਈ, ਸਾਡੇ ਚੈਨਲ ਦੇ ਲਈ, ਸਾਡੇ ਸਰੋਤਿਆਂ ਦੇ ਲਈ ਤੁਸੀਂ ਸਮਾਂ ਜਿਹੜਾ ਕੱਢਿਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਸ਼ੁਕਰੀਆ ਜੀ। ਸੋ ਇਹ ਸੀ ਜੀ ਅੱਜ ਦੀ ਸਾਡੀ ਗੱਲਬਾਤ ਜਿਹੜੀ ਅਸੀਂ ਕੀਤੀ ਚੰਨ ਲਿਖਾਰੀ ਹੋਣਾਂ ਦੇ ਨਾਲ। ਉਮੀਦ ਕਰਦੇ ਹਾਂ ਕੀਤੀ ਹੋਈ ਗੱਲਬਾਤ ਤੁਹਾਨੂੰ ਕਾਫੀ ਵਧੀਆ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਅਤੇ ਆਡੀਓ ਸੁਣਨ ਦੇ ਲਈ ਦੇਖਦੇ ਰਹੋ ਰੇਡੀਓ ਸਾਡੇ ਵਾਲਾ ਅਤੇ ਸਾਡੇ ਵਾਲਾ ਟੀਵੀ। ਧੰਨਵਾਦ।